ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਸਟੇਟ ਨੂੰ ਅੱਗੇ ਲਿਜਾ ਸਕਦੀ ਆ? ਜਿਹੜੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਕੀ ਇਹ ਤਸਵੀਰ ਵੱਡੇ ਮਲੂਕਾ ਸਾਹਿਬ ਸਰਦਾਰ ਸਿਕੰਦਰ ਸਿੰਘ ਮਲੂਕਾ ਸਾਹਿਬ ਹੋ ਰਹੀ ਨੀ ਇਸ ਤਸਵੀਰ ਨੂੰ ਹਲੇ ਦੇਖ ਪਾਏ? ਪਰ ਜੋ ਵੀ ਕਰਨਾ ਸੋਚ ਸਮਝ ਕੇ ਕਰੋ, ਦੇਖ ਕੇ ਕਰੋ, ਜਿਹੜੀ ਕੋਈ ਗੱਲ ਕਰਨੀ ਹੈ। ਪਰ ਜ਼ਿਆਦਾ ਇੱਛਾ ਤਾਂ ਉਹਨਾਂ ਦੀ ਇਹ ਸੀਗਾ ਵੀ ਕਿਉਂਕਿ ਪਾਰਟੀ ਨਾਲ ਜਿਹੜਾ ਬੰਦਾ ਲੰਮੇ ਸਮੇਂ ਤੋਂ ਜੁੜਿਆ ਹੁੰਦਾ, ਉਹਨੂੰ ਇਹ ਹੁੰਦਾ ਵੀ ਨਵੇਂ ਪਲੇਟਫਾਰਮ 'ਤੇ ਜਾ ਕੇ ਫਿਰ ਹੋਰ ਬਹੁਤ ਸਟਰਗਲ ਕਰਨਾ ਪੈਂਦਾ। ਮਲੂਕਾ ਸਾਹਿਬ ਨੂੰ ਲੈ ਕੇ ਹਲੇ ਕੋਈ ਡਿਸਾਈਡ ਹੋਇਆ ਕਿ ਮਲੂਕਾ ਸਾਹਿਬ ਪੁੱਤ ਨਾਲ ਨੌ ਪੁੱਤ ਨਾਲ ਜਾਣਗੇ ਜਾਂ ਫਿਰ ਆਪਦੀ ਪੁਰਾਣੀ ਪਾਰਟੀ ਨਾਲ ਰਹਿਣਗੇ? ਇਹ ਉਹ ਬੈਟਰ ਦੱਸ ਸਕਦੇ, ਤੁਸੀਂ ਉਹਨਾਂ ਤੋਂ ਪੁੱਛੋ। ਫੈਸਲਾ ਵੈਸੇ ਜ਼ਰੂਰ ਸਰ ਤੁਸੀਂ ਮਿਲ ਲਿਓ, ਫੈਸਲਾ ਕਰ ਰਹੇ ਹੈ ਜਾਂ ਹਲੇ ਵਿਚਾਰ ਚਰਚਾ ਚੱਲ ਰਹੀ ਹੈ? ਮੈਂ ਦੱਸਦਾ ਵੀ ਉਹਨਾਂ ਤੋਂ ਪੁੱਛੋ, ਆਪਦੇ ਬਾਰੇ ਬੈਟਰ ਦੱਸ ਸਕਦੇ ਆ ਵੀ ਕੀ ਕਰਨਾ ਕੀ ਕਹਿੰਦੇ ਨੇ। ਜਦੋਂ ਤੁਸੀਂ ਸਮਾਂ ਦੱਸੋ, ਜਦੋਂ ਤੁਸੀਂ ਵੀ ਲੋਕਾਂ 'ਚ ਜਾਣਾ ਹੈ ਲੋਕਾਂ ਨੂੰ ਕਨਵਿੰਸ ਕਰਨਾ ਆਪਦੇ ਨਾਲ ਜੋੜਨ ਦੇ ਲਈ, ਤਾਂ ਕਿਤੇ ਨਾ ਕਿਤੇ ਲੋਕ ਵੀ ਸਵਾਲ ਪੁੱਛਣਗੇ ਵੀ ਤੁਸੀਂ ਪਹਿਲਾਂ ਬਾਪੂ ਜੀ ਨੂੰ ਕਨਵਿੰਸ ਕਰ ਲਿਆ, ਉਹ ਤੁਹਾਡੇ ਨਾਲ ਤੁਰ ਪਏ, ਫਿਰ ਤੁਸੀਂ ਸਾਨੂੰ ਵੀ ਕਨਵਿੰਸ ਕਰਨ ਲੋਗੇ ਜੇ ਬਾਪੂ ਜੀ ਨੂੰ ਕਨਵਿੰਸ ਕਰ ਲਿਆ? ਲੋਕ ਸਭਾ ਚੋਣਾਂ ਦੇ ਵਿੱਚ ਬਠਿੰਡਾ ਹੌਟ ਸੀਟ ਦੇ ਤੌਰ ਤੇ ਦੇਖੀ ਜਾ ਰਹੀ ਹੈ, ਬਠਿੰਡਾ ਦੇ ਵਿੱਚ ਸਿਆਸੀ ਫਿਜ਼ਾ ਕਿਸ ਰੁਕ ਜਾਏਗੀ ਸਮਾਂ ਦੱਸੇਗਾ, ਪਰ ਫਿਲਹਾਲ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ। ਬੀਜੇਪੀ ਦੇ ਵੱਲੋਂ ਪਰਮਪਾਲ ਕੌਰ ਹੋਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਮਲੂਕਾ ਪਰਿਵਾਰ ਦੀ ਨੂੰਹ, ਔਰ ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ ਕਿਉਂਕਿ ਹਲੇ ਮਲੂਕਾ ਪਰਿਵਾਰ ਵੀ ਕਈ ਚੀਜ਼ਾਂ ਕਲੀਅਰ ਨਹੀਂ ਕਰ ਰਿਹਾ। ਵੱਡੇ ਮਲੂਕਾ ਸਾਹਿਬ ਨੂੰ ਲੈ ਕੇ, ਸਿਕੰਦਰ ਸਿੰਘ ਮਲੂਕਾ ਸਾਹਿਬ ਨੂੰ ਲੈ ਕੇ ਹਲੇ ਵੀ ਸਵਾਲ ਬਰਕਰਾਰ ਨੇ। ਗੁਰਪ੍ਰੀਤ ਸਿੰਘ ਮਲੂਕਾ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਪਰਮਪਾਲ ਕੌਰ ਮਲੂਕਾ ਜਿਹੜੇ ਉਮੀਦਵਾਰ ਨੇ ਬਠਿੰਡਾ ਤੋਂ ਬੀਜੇਪੀ ਦੇ, ਉਹਨਾਂ ਦੇ ਪਤੀ ਨੇ ਔਰ ਬੀਜੇਪੀ ਦੇ ਮੈਂਬਰ ਨੇ। ਮਲੂਕਾ ਸਾਹਿਬ ਕਿਵੇਂ ਦੇਖਦੇ ਹੋ ਮੁਕਾਬਲਾ, ਕਿਤੇ ਨਾ ਕਿਤੇ ਪੁਰਾਣੇ ਆਪਦੇ ਪਰਿਵਾਰ ਨਾਲ ਹੀ ਦੇਖਿਆ ਜਾਵੇ? ਦੇਖੋ ਜੀ, ਜਿਹੜਾ ਕੋਈ ਵੀ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਹੁੰਦਾ, ਹਰ ਸਿਟੀਜ਼ਨ ਦਾ ਰਾਈਟ ਹੈ ਕਿ ਉਸਨੇ ਕਿਸ ਪਲੇਟਫਾਰਮ 'ਤੇ ਕਿਸ ਪਾਰਟੀ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ, ਕਿਸ ਨੂੰ ਵੋਟ ਕਰਨਾ ਹੈ। ਸੋ ਜੋ ਅਸੀਂ ਇਹ ਫੈਸਲਾ ਕੀਤਾ, ਇਹ ਸੋਚ ਕੇ ਇਨ ਦਾ ਇੰਟਰਸਟ ਆਫ ਸਟੇਟ, ਇਨ ਦਾ ਇੰਟਰਸਟ ਆਫ ਪਬਲਿਕ, ਕਿ ਇੱਕ ਐਸੇ ਪਲੇਟਫਾਰਮ 'ਤੇ ਜਾ ਕੇ ਐਸੀ ਪਾਰਟੀ ਦੇ ਵਿੱਚ ਜਾ ਕੇ ਜਿਹਨੇ ਦੇਸ਼ ਦੇ ਵਿੱਚ ਬਹੁਤ ਵੱਡਾ ਸੁਧਾਰ ਕੀਤਾ, ਦੇਸ਼ ਨੂੰ ਮਜ਼ਬੂਤੀ ਵੱਲ ਲੈ ਕੇ ਗਏ ਨੇ ਔਰ ਹਰ ਤਰ੍ਹਾਂ ਸਰਬਪੱਖੀ ਵਿਕਾਸ ਵੀ ਕੀਤਾ, ਔਰ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਵੱਡੀ ਪੱਧਰ 'ਤੇ ਸਟੇਟ ਦੀ ਕੋਈ ਭਲਾਈ ਕਰ ਸਕਦੇ ਹਾਂ ਜਾਂ ਜਨ ਕਲਿਆਣ ਦੀਆਂ ਸਕੀਮਾਂ ਲਾਗੂ ਕਰ ਸਕਦੇ ਹਾਂ, ਤਾਂ ਉਹ ਇਹੋ ਹੀ ਪਲੇਟਫਾਰਮ ਹੈ ਜਿਹਦੇ 'ਤੇ। ਜਿਹੜੇ ਤੁਸੀਂ ਡਿਵੈਲਪਮੈਂਟ ਦੀ ਗੱਲ ਕਰ ਰਹੇ ਹੋ ਜਾਂ ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਸਟੇਟ ਨੂੰ ਅੱਗੇ ਲਿਜਾ ਸਕਦੀ ਹੈ, ਜਿਹੜੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਕੀ ਇਹ ਤਸਵੀਰ ਵੱਡੇ ਮਲੂਕਾ ਸਾਹਿਬ ਸਰਦਾਰ ਸਿਕੰਦਰ ਸਿੰਘ ਮਲੂਕਾ ਸਾਹਿਬ ਹੋ ਰਹੀ ਨੀ ਇਸ ਤਸਵੀਰ ਨੂੰ ਹਲੇ ਦੇਖ ਪਾਏ? ਜਿਵੇਂ ਮੈਂ ਦੇਖਿਆ ਵੀ ਕਿ ਜਿਵੇਂ ਉਹ ਸਾਡੇ ਤੋਂ ਪਹਿਲਾਂ ਦੇ ਕੰਮ ਕਰ ਰਹੇ ਆ ਪਾਰਟੀ 'ਚ, ਬਹੁਤ ਲੰਮਾ ਸਮਾਂ ਹੋ ਗਿਆ, ਬਹੁਤ ਔਖਾ ਸਮਾਂ ਉਹਨਾਂ ਨੇ ਪਾਰਟੀ ਦੇ ਵਿੱਚ ਦੇਖਿਆ, ਜਿਹੜਾ ਕੋਈ 91-92 ਦਾ ਸਮਾਂ ਸੀ, 91 ਦੀ ਇਲੈਕਸ਼ਨ ਵੀ ਲੜੀ, ਉਦੋਂ ਬਹੁਤ ਜ਼ਿਆਦਾ ਜਿਹੜੇ ਮਾਹੌਲ ਖਰਾਬ ਸੀਗਾ, ਘੱਟੋ ਘੱਟ ਕੋਈ ਮਤਲਬ ਲਗਭਗ 32 ਜਿਹੜੇ ਕੈਂਡੀਡੇਟ ਉਦੋਂ ਸ਼ਹੀਦ ਹੋ ਗਏ ਸੀਗੇ, ਅਤੇ ਜਿਹੜਾ ਉਸ ਤੋਂ ਬਾਅਦ ਪਾਰਟੀ ਦਾ ਰਾਜ ਭਾਗ ਵੀ ਆਇਆ। ਪਰ ਜਿਹੜੀ ਸਾਡੀ ਸੋਚ ਹੈ ਕਿ ਜਦੋਂ 97 ਤੋਂ ਬਾਅਦ ਇੰਨੀ ਵਧੀਆ ਪਾਰਟੀ ਨੇ ਕਾਰਗੁਜ਼ਾਰੀ ਵੀ ਦਿਖਾਈ ਅਤੇ ਅੱਛੀ ਵੀ ਰਹੀ,
ਔਰ ਹੁਣ ਜਿਹੜੀ ਉਸ ਤੋਂ ਬਾਅਦ ਪੋਜੀਸ਼ਨ ਜਿਹੜੀ ਹੈਗੀ ਉਹਦੀ ਡਾਊਨ ਹੁੰਦੀ ਗਈ ਪਾਰਟੀ ਦੀ ਲੀਡਰਸ਼ਿਪ ਦੀ ਬਦੌਲਤ, ਅੱਜ ਅਸੀਂ 3 ਸੀਟਾਂ ਤੇ ਆ ਗਏ। ਸੋ ਅੱਜ ਦੀ ਉਸ 'ਚ ਇੱਕ ਜਦੋਂ ਅਸੀਂ ਕੋਈ ਲੈਣਾ ਜਾਂ ਮੇਰੇ ਜਿਵੇਂ ਵਾਈਫ ਨੇ ਲਿਆ, ਕਿਉਂਕਿ ਉਹਨਾਂ ਉਹ ਤਾਂ ਕਿਸੇ ਪਹਿਲਾਂ ਪਾਰਟੀ ਨਾਲ ਐਸੋਸੀਏਟ ਨਹੀਂ ਸੀਗੇ, ਉਹਨਾਂ ਨੇ ਤਾਂ ਨਵਾਂ ਹੀ ਕੋਈ ਪਲੇਟਫਾਰਮ ਚੁਣਨਾ ਸੀ, ਤਾਂ ਸੋ ਇਸ ਕਰਕੇ ਹੀ ਚੁਣਿਆ ਕਿ ਹੁਣ ਬੈਟਰ ਜਿਹੜਾ ਸਟੇਟ ਦੇ ਫਿਊਚਰ ਵਾਸਤੇ ਅੱਗੇ ਹੋਰ ਕਿੰਨਾ ਕੁਛ ਕਰ ਸਕਦੇ ਹਾਂ, ਕਿਹੜੀ ਸਾਨੂੰ ਵਧੀਆ ਪਾਰਟੀ ਲੱਗਦੀ ਹੈ, ਕਿ ਅਮਨ ਸ਼ਾਂਤੀ ਕਿਹਦੇ ਨਾਲ ਕਾਇਮ ਰਹਿ ਸਕਦੀ ਹੈ, ਕਿਹਦੇ ਨਾਲ ਵੱਧ ਡਿਵੈਲਪਮੈਂਟ ਹੋ ਸਕਦੀ। ਸੋ ਇਸ ਕਰਕੇ ਫੈਸਲੇ। ਅੱਛਾ, ਜਦੋਂ ਇਸ ਤਰ੍ਹਾਂ ਸਿਆਸੀ ਫੈਸਲੇ ਹੁੰਦੇ ਨੇ ਤਾਂ ਸਿਆਸੀ ਗੁਰੂ ਦੀ ਸਲਾਹ ਜ਼ਰੂਰ ਲਈ ਜਾਂਦੀ ਹੈ, ਤੇ ਫਿਰ ਤੁਹਾਡੇ ਸਿਆਸੀ ਗੁਰੂ ਤਾਂ ਤੁਹਾਡੇ ਪਿਤਾ ਜੀ ਤੋਂ ਵੱਧ ਲੱਗਦਾ ਕੋਈ ਹੋਰ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਤੁਸੀਂ ਸਿਆਸਤ ਦੇ ਵਿੱਚ ਆਏ, ਚੇਅਰਮੈਨੀ ਤੁਹਾਡੇ ਕੋਲ ਰਹੀ, ਉਹਨਾਂ ਦੇ ਨਾਲ ਤੁਸੀਂ ਕੰਮ ਵੀ ਕੀਤਾ, ਤਾਂ ਸੱਚੇ ਦਿਲ ਨਾਲ ਦੱਸਿਓ ਕੋਈ ਬਾਪੂ ਜੀ ਦੀ ਸਲਾਹ ਲਈ? ਬਿਲਕੁਲ, ਅਸੀਂ ਦੱਸਿਆ ਸੀਗਾ ਉਹਨਾਂ ਨੂੰ ਵੀ ਅਸੀਂ ਜੋ ਇਸ ਸਮੇਂ ਤੇ ਜਿੱਥੇ ਕੋਈ ਗੱਲ ਹੈਗੀ ਆ ਅਕਾਲੀ ਦਲ ਦੀ, ਉਹਦੇ 'ਚ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਹ ਚੀਜ਼ ਨਹੀਂ ਲੱਗ ਰਹੀ ਜੋ ਪਿੱਛੇ ਸਮਾਂ ਸੀ। ਜੇਕਰ ਉਹ ਸਮਾਂ ਹੁੰਦਾ ਜਾਂ ਉਸ ਤਰ੍ਹਾਂ ਪਾਰਟੀ ਦੀ ਪੋਜੀਸ਼ਨ ਹੁੰਦੀ ਜਾਂ ਲੀਡਰਸ਼ਿਪ ਵਿੱਚ ਆਪਸੀ ਤਾਲਮੇਲ ਜਾਂ ਉਸੇ ਤਰ੍ਹਾਂ ਹੀ ਜਿਹੜੀ ਸਾਰੇ ਬਾਕੀ ਵੀ ਸੈਕਿੰਡ ਕਤਾਰ ਦੇ ਥਰਡ ਕਤਾਰ ਦੇ ਅਹੁਦੇਦਾਰਾਂ ਦਾ ਮਾਨ ਸਨਮਾਨ, ਫਿਰ ਇਹ ਬਿਲਕੁਲ ਨਹੀਂ ਸੀ ਹੋਣਾ ਜੇ ਉਹ ਨਹੀਂ ਠੀਕ ਲੱਗਿਆ, ਤਾਂ ਫਿਰ ਇਸ ਕਰਕੇ ਇਹ ਫੈਸਲਾ ਲਿਆ ਗਿਆ। ਬਾਕੀ ਜਿਹੜੇ ਮੇਰੇ ਵਾਈਫ ਨੇ ਉਹਨਾਂ ਨੂੰ ਬਹੁਤ ਫੀਲਡ ਦੇ ਵਿੱਚ ਕੰਮ ਕਰਨ ਦਾ ਸ਼ੌਕ ਹੈ, ਪਹਿਲਾਂ ਵੀ ਉਹਨਾਂ ਦੀਆਂ ਸਰਵਿਸਿਸ ਇਸ ਫੀਲਡ ਦੇ ਵਿੱਚ ਹੀ ਰਹੀਆਂ, ਚਾਹੇ BDO ਰਹੇ, DDPO ਰਹੇ, ਡਿਪਟੀ ਡਾਇਰੈਕਟਰ ਰਹੇ, ADC ਰਹੇ, ਔਰ ਇੱਥੇ ਵੀ ਕੰਮ ਕੀਤਾ। ਅੱਛਾ, ਨਹੀਂ ਮਲੂਕਾ ਸਾਹਿਬ ਨੇ ਫਿਰ ਕਿਤੇ ਨਾ ਕਿਤੇ ਸਹਿਮਤੀ ਜਾਂ ਫਿਰ ਉਹ ਚੁੱਪ ਰਹੇ ਜਦੋਂ ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਜਾਂ ਫਿਰ ਉਹਨਾਂ ਨੇ ਕਿਹਾ ਕਿ ਠੀਕ ਹੈ ਤੁਸੀਂ ਜਿਹੜਾ ਡਿਸੀਜਨ ਲੈਣਾ ਚਾਹੁੰਦੇ ਹੋ ਤੁਸੀਂ ਜਾ ਸਕਦੇ ਹੋ? ਨਹੀਂ, ਉਹਨਾਂ ਨੇ ਇਹ ਨਹੀਂ, ਸਾਨੂੰ ਇਸ ਕਰਕੇ ਵੀ ਤੁਸੀਂ ਆਪ ਹੁਣ ਕੋਈ ਨਾਬਾਲਗ ਤਾਂ ਹੈ ਨਹੀਂ, ਪਰ ਜੋ ਵੀ ਕਰਨਾ ਸੋਚ ਸਮਝ ਕੇ ਕਰੋ, ਦੇਖ ਕੇ ਕਰੋ, ਜਿਹੜੀ ਕੋਈ ਗੱਲ ਕਰਨੀ ਹੈ। ਪਰ ਜ਼ਿਆਦਾ ਇੱਛਾ ਤਾਂ ਉਹਨਾਂ ਦੀ ਇਹ ਸੀਗਾ ਵੀ ਕਿਉਂਕਿ ਪਾਰਟੀ ਨਾਲ ਜਿਹੜਾ ਬੰਦਾ ਲੰਮੇ ਸਮੇਂ ਤੋਂ ਜੁੜਿਆ ਹੁੰਦਾ ਉਹਨੂੰ ਇਹ ਹੁੰਦਾ ਵੀ ਨਵੇਂ ਪਲੇਟਫਾਰਮ ਤੇ ਜਾ ਕੇ ਫੇਰ ਹੋਰ ਬਹੁਤ ਸਟਰਗਲ ਕਰਨਾ ਪੈਂਦਾ। ਪਰ ਸਾਡੀ ਸੋਚ ਇਹ ਸੀ ਕਿ ਸਾਨੂੰ ਹੁਣ ਜਿਹੜਾ ਵੀ ਸਮਾਂ ਲਾਉਣਾ ਉਹ ਆਉਣ ਵਾਲੇ ਸਮੇਂ 'ਚ, ਕਿਉਂਕਿ ਜਿਹੜਾ ਟਾਈਮ ਹੈ ਆਉਣ ਵਾਲਾ ਮੋਦੀ ਸਾਹਿਬ ਦਾ, ਸਰਕਾਰ ਵੀ ਸੈਂਟਰ ਦੇ ਵਿੱਚ ਬਣਨੀ ਹੈ, ਉਹਦੇ ਨਾਲ ਹੀ ਅਸੀਂ ਪੰਜਾਬ ਦਾ ਤੇ ਪਬਲਿਕ ਦਾ ਭਲਾ ਕਰ ਸਕਦੇ ਹਾਂ। ਸੋ ਅਸੀਂ ਇਹ ਸੋਚ ਕੇ ਫੈਸਲਾ। ਅੱਛਾ, ਮਲੂਕਾ ਸਾਹਿਬ ਨੂੰ ਲੈ ਕੇ ਹਲੇ ਕੋਈ ਡਿਸਾਈਡ ਹੋਇਆ ਕਿ ਮਲੂਕਾ ਸਾਹਿਬ ਪੁੱਤ ਨਾਲ ਨੌ ਪੁੱਤ ਨਾਲ ਜਾਣਗੇ ਜਾਂ ਫਿਰ ਆਪਦੀ ਪੁਰਾਣੀ ਪਾਰਟੀ ਨਾਲ ਰਹਿਣਗੇ? ਇਹ ਉਹ ਬੈਟਰ ਦੱਸ ਸਕਦੇ ਜੀ, ਤੁਸੀਂ ਉਹਨਾਂ ਤੋਂ ਪੁੱਛੋ ਜ਼ਰੂਰ। ਫੈਸਲਾ ਵੈਸੇ ਸੀਗੇ ਉਹ ਜ਼ਰੂਰ ਤੁਸੀਂ ਮਿਲ ਲਿਓ, ਫੈਸਲਾ ਕਰ ਰਹੇ ਹੈ ਜਾਂ ਹਲੇ ਵਿਚਾਰ ਚਰਚਾ ਚੱਲ ਰਹੀ ਹੈ? ਮੈਂ ਦੱਸਦਾ ਵੀ ਉਹਨਾਂ ਤੋਂ ਪੁੱਛੋ, ਆਪਦੇ ਬਾਰੇ ਬੈਟਰ ਦੱਸ ਸਕਦੇ ਆ ਵੀ ਕੀ ਕਰਨਾ ਹੈ, ਕੀ ਕਹਿੰਦੇ ਨੇ ਜਦੋਂ ਤੁਸੀਂ ਸਮਾਂ ਦੱਸੂਗਾ, ਜਦੋਂ ਤੁਸੀਂ ਵੀ ਲੋਕਾਂ 'ਚ ਜਾਣਾ ਹੈ, ਲੋਕਾਂ ਨੂੰ ਕਨਵਿੰਸ ਕਰਨਾ ਆਪਦੇ ਨਾਲ ਜੋੜਨ ਦੇ ਲਈ, ਤਾਂ ਕਿਤੇ ਕਿਤੇ ਲੋਕ ਵੀ ਸਵਾਲ ਪੁੱਛਣਗੇ ਵੀ ਤੁਸੀਂ ਪਹਿਲਾਂ ਬਾਪੂ ਜੀ ਨੂੰ ਕਨਵਿੰਸ ਕਰ ਲਿਆ, ਉਹ ਤੁਹਾਡੇ ਨਾਲ ਤੁਰ ਪਏ, ਫਿਰ ਤੁਸੀਂ ਸਾਨੂੰ ਵੀ ਕਨਵਿੰਸ ਕਰ ਲੋਗੇ ਜੇ ਬਾਪੂ ਜੀ ਨੂੰ ਕਨਵਿੰਸ ਕਰ ਲਿਆ? ਪਬਲਿਕ ਨਾਲ ਮੇਰਾ ਜੀ ਕੋਈ ਅੱਜ ਦਾ ਵਾਹ ਨਹੀਂ, ਮੇਰਾ 28-30 ਸਾਲ ਤੋਂ ਮੈਂ ਹਮੇਸ਼ਾ ਉਹਨਾਂ ਨਾਲ ਇਨ ਟੱਚ ਹੈ, ਔਰ ਪੂਰਾ ਬਿਲਕੁਲ ਜ਼ਮੀਨੀ ਜਿਹੜੀ ਪੱਧਰ ਤੋਂ ਜੁੜਿਆ ਹੋਇਆ, ਹਮੇਸ਼ਾ ਉਹਨਾਂ ਦੇ ਦੁੱਖ ਸੁੱਖ ਦਾ ਭਾਈਵਾਲ ਹੈ, ਅਤੇ ਮੈਨੂੰ ਤਾਂ ਹਮੇਸ਼ਾ ਉਹਨਾਂ ਨੇ ਜਿਹਨੂੰ ਵੀ ਮੈਂ ਅਪੀਲ ਕੀਤੀ ਹੈ ਸਪੋਰਟ ਵਾਸਤੇ, ਅਤੇ ਦਿਲ ਖੋਲ੍ਹ ਕੇ ਮਦਦ ਦਾ ਭਰੋਸਾ ਦਿੱਤਾ, ਅਤੇ ਸਾਨੂੰ ਪੂਰਨ ਆਸ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਜਿਹੜੇ ਰਿਜ਼ਲਟ ਆਉਣਗੇ। ਜਿਵੇਂ ਹੁਣ ਅੱਜ ਦੇਖੋ ਤੁਸੀਂ ਵੱਡੀ ਤਾਦਾਦ ਦੇ ਵਿੱਚ ਜ਼ਿੰਮੇਵਾਰ ਜਿਹੜੇ ਪਾਰਟੀ ਵੱਖ ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ ਇੱਥੇ ਸ਼ਮੂਲੀਅਤ ਹੋਈ ਹੈ, ਸੋ ਹੋਰ ਵੀ ਬਹੁਤ ਲੰਮੀ ਕਤਾਰ ਆ ਜਿਹੜੀ ਸਾਡੇ ਨਾਲ ਇਸ ਪਲੇਟਫਾਰਮ ਤੇ ਰਹਿ ਕੇ ਕੰਮ ਕਰਨ। ਤੁਸੀਂ ਤਾਂ ਕਹਿੰਦੇ ਕਿ ਆਪਦੇ ਬਾਪੂ ਜੀ ਵਾਲਾ ਧੜਾ ਤੋੜ ਕੇ ਆਪਦੇ ਵਾਲੇ ਧੜੇ ਦੇ ਵਿੱਚ ਸ਼ਾਮਲ ਕਰਨਾ ਸ਼ੁਰੂ ਕਰਤਾ, ਘਰ ਦੇ ਘਰੇ ਹੀ ਜਿੱਦਾਂ ਕਹਿੰਦੇ ਕਿ ਬਾਪੂ ਜੀ ਦੀ ਪਾਰਟੀ ਨੂੰ ਤੁਸੀਂ ਢਾਲ ਲਾਉਣੀ ਸ਼ੁਰੂ ਕਰਤੀ? ਨਹੀਂ, ਇੰਝ ਨਹੀਂ ਹੁੰਦਾ ਜੀ, ਇਹ ਤਾਂ ਮਤਲਬ ਹਰੇਕ ਜਿਵੇਂ ਪਹਿਲਾਂ ਕਿਹਾ ਸੀਗਾ
ਇਨਸਾਨ ਦਾ ਹਰ ਸਿਟੀਜ਼ਨ ਦਾ ਉਹ ਰਾਈਟ ਹੈ ਵੀ ਉਹਨੇ ਕੀ ਕਰਨਾ ਹੈ, ਕਿੱਥੇ ਵੋਟ ਪਾਉਣੀ ਹੈ, ਕਿੱਥੇ ਕੰਮ ਕਰਨਾ, ਕਿਹੜੀ ਸੰਸਥਾ ਨਾਲ ਜੁੜਨਾ, ਕਿਹੜੀ ਪਾਰਟੀ ਦੇ ਵਿੱਚ ਕੰਮ ਕਰਨਾ। ਸੋ ਆਪ ਹੀ ਇਹ ਸਾਰੇ ਮਾਨਸਿਕ ਤੌਰ ਤੇ ਤਿਆਰ ਹੋ ਕੇ ਵੀ ਨਹੀਂ ਠੀਕ ਹੈ, ਆਉਣ ਵਾਲੇ ਸਮੇਂ 'ਚ ਜਿਹੜਾ ਭਵਿੱਖ ਹੈ ਉਹ ਬੀਜੇਪੀ ਦੇ ਨਾਲ ਹੈ। ਸਟੇਟ ਦੇ ਵਿੱਚ ਵੀ ਜਿਵੇਂ ਤੁਸੀਂ ਦੇਖ ਲਓ ਵੀ ਪਹਿਲਾਂ ਯੂਪੀ ਵਰਗੇ ਜਿਹੜੇ ਸਟੇਟ ਸੀਗੇ ਉਹਨਾਂ ਦੀ ਬਹੁਤ ਮਾੜੀ ਹਾਲਤ ਸੀ, ਅਤੇ ਅੱਜ ਦੇਖ ਲਓ ਜਿੱਥੇ ਹੁਣ ਡਬਲ ਇੰਜਨ ਦੀ ਸਰਕਾਰ ਹੈ ਸੈਂਟਰ ਦੇ ਵਿੱਚ ਵੀ, ਅਤੇ ਯੂਪੀ ਦੇ ਵਿੱਚ ਕਿੰਨਾ ਉਹ 'ਚ ਤਬਦੀਲੀ ਆ ਗਈ ਔਰ ਇਨਵੈਸਟਮੈਂਟ ਉਸ ਵਿੱਚ ਵੱਧ ਗਈ। ਈਵਨ ਸਗਾਂ ਪੰਜਾਬ ਦੀ ਇਨਵੈਸਟਮੈਂਟ ਵੀ ਪੰਜਾਬ ਦੀ ਬਜਾਏ ਯੂਪੀ ਦੇ ਵਿੱਚ ਜਾ ਰਹੀ ਹੈ, ਹੋਰ ਬਾਕੀ ਵੀ ਬਹੁਤ ਆ ਰਹੀਆਂ। ਸੋ ਇਹੋ ਜਿਹਾ ਸਟੇਟ ਅਸੀਂ ਜਿਹੜਾ ਸਾਡਾ ਇਹ ਸੋਹਣਾ ਵਤਨਾ ਇਹਨੂੰ ਬਣਾਉਣਾ ਚਾਹੁੰਦੇ ਹਾਂ ਜੀ ਆਉਣ ਵਾਲੇ। ਬਠਿੰਡਾ ਕਿਤੇ ਕਿਤੇ ਬਦਲਪੁਰ ਦਾ ਗੜ੍ਹ ਮੰਨਿਆ ਜਾਂਦਾ ਹੈ, ਗੜ੍ਹ ਦੇ ਤੌਰ ਤੇ ਉਸਨੂੰ ਦੇਖਿਆ ਗਿਆ, ਤਾਂ ਉਸ ਗੜ੍ਹ ਦੇ ਵਿੱਚ ਉਹਨਾਂ ਦੇ ਨਾਲ ਮੱਥਾ ਲਾਉਣਾ ਕਿੱਥੇ ਦੇਖਦੇ ਹੋ ਸਥਿਤੀ? ਕੋਈ ਐਸੀ ਗੱਲ ਨਹੀਂ ਹੁੰਦੀ, ਜਿਹੜਾ ਪਬਲਿਕ ਦਾ ਪਿਆਰ ਸਪੋਰਟ ਉਹ ਤੁਹਾਨੂੰ ਚਾਹੀਦੀ ਹੈ, ਜੇ ਉਹ ਤੁਹਾਡੇ ਨਾਲ ਹੈ ਤਾਂ ਫਿਰ ਕੋਈ ਦਿੱਕਤ ਨਹੀਂ। ਸਾਰਾ ਉਹਨਾਂ ਨੇ ਮੰਜ਼ਿਲ ਜਿਹੜੀ ਹੈ ਤੇ ਤੁਹਾਨੂੰ ਪਹੁੰਚਾ ਦੇਣਾ ਹੁੰਦਾ ਜਦੋਂ ਤੁਹਾਡਾ ਪਿਆਰ ਸਹਿਯੋਗ ਤੁਹਾਨੂੰ ਮਿਲਦਾ। ਸੋ ਦੇਖਿਆ ਪਿਛਲੀਆਂ 22 ਦੀਆਂ ਇਲੈਕਸ਼ਨਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਆਪਦੇ ਲੈਵਲ ਤੇ ਸਰਪੰਚ ਵੀ ਨਹੀਂ ਬਣ ਸਕਦੇ ਸੀ ਤੇ ਪਬਲਿਕ ਨੇ ਉਹਨਾਂ ਦਾ ਸਾਥ ਦੇ ਕੇ ਉਹਨਾਂ ਦੀ ਸਪੋਰਟ ਕਰਕੇ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਪਹੁੰਚਾਤਾ। ਤਾਂ ਗੁਰਪ੍ਰੀਤ ਸਿੰਘ ਮਲੂਕਾਵਾਣੀ ਸਾਫ਼ ਤੌਰ ਤੇ ਕਹਿੰਦੇ ਨੇ ਕਿ ਬਾਪੂ ਜੀ ਕਿੱਧਰ ਹੋਣਗੇ, ਇਹਦਾ ਜਵਾਬ ਤਾਂ ਉਹੀ ਦੇ ਸਕਦੇ ਨੇ, ਪਰ ਕਿਤੇ ਨਾ ਕਿਤੇ ਸਿਆਸੀ ਧਰਮ ਸੰਕਟ ਦੀ ਸਥਿਤੀ ਜ਼ਰੂਰ ਨਜ਼ਰ ਆ ਰਹੀ ਹੈ ਇਸ ਵੇਲੇ ਬਠਿੰਡਾ ਦੇ ਵਿੱਚ, ਕਿਉਂਕਿ ਸਿਕੰਦਰ ਸਿੰਘ ਮਲੂਕਾਵਾਣਾ ਨੇ ਹਲੇ ਆਪਣੀ ਸਿਆਸੀ ਤਸਵੀਰ ਸਾਫ਼ ਨਹੀਂ ਕੀਤੀ ਕਿ ਆਪਣੀ ਨੌਂ ਪੁੱਤ ਦੇ ਨਾਲ ਤੁਰਨਾ ਜਾਂ ਫਿਰ ਪਾਰਟੀ ਦੇ ਨਾਲ ਚੱਲਣਾ।